ਸ਼ਰਮਾ ਪੋਲਟਰੀ ਫਾਰਮ 30 ਤਰੀਕ ਦਿਨ ਸ਼ੁੱਕਰਵਾਰ। ਆਪਾਂ ਬਰਨਾਲੇ ਵਾਲੇ ਤੋਂ ਪੱਪੂ ਤੋਂ ਮਾਲ ਪਾਇਆ ਸੀਗਾ ਦੇਸੀ ਚੂਚਾ 1040 ਪੀਸ ਤੇ 400 ਪੀਸ ਹੀ ਬਚਿਆ, ਸਾਰਾ ਮਰ ਗਿਆ ਮਾਲ। ਉਹਨੇ ਦਿੱਤਾ ਜਮਾ ਘਟੀਆ 35 ਦਿਨਾਂ ਦਾ ਮਾਲ ਆ, 300 ਗ੍ਰਾਮ ਦਾ ਵੇਟ ਹੈ ਇਹਦਾ। ਤੇ ਉਹਨੇ ਮੁੜ ਕੇ ਫੋਨ ਵੀ ਨਹੀਂ ਚੱਕਿਆ ਤੇ ਘਟੀਆ ਮਾਲ ਦੇਤਾ, ਸਾਰਾ 400 ਪੀਸ ਹੀ ਬਚਿਆ। 35 ਦਿਨਾਂ ਦਾ ਮਾਲ, 300 ਗ੍ਰਾਮ ਦਾ ਵੇਟ, ਵਿਚਲਾ 200 ਗ੍ਰਾਮ ਦੇ ਵੀ ਫਿਰਦੇ ਹੈਗੇ ਛੋਟੇ ਛੋਟੇ। ਤੇ ਬਰਨਾਲੇ ਵਾਲਿਆਂ ਤੋਂ ਦੋਸਤੋ ਮਾਲ ਨਾ ਲਿਆ ਕਰੋ, ਕਿਤੋਂ ਹੋਰ ਲੈ ਲਿਆ ਕਰੋ, ਚੰਗੀ ਤਰ੍ਹਾਂ ਜਾਣਕਾਰੀ ਲੈ ਕੇ ਫੇਰ ਹੀ ਲਿਆ ਕਰੋ। ਤੇ ਲੱਖ ਰੁਪਏ ਦਾ ਘਾਟਾ ਪੈ ਗਿਆ। ਤੇ ਵੀਡੀਓ ਸ਼ੇਅਰ ਤੇ ਚੈਨਲ ਸਬਸਕ੍ਰਾਈਬ ਕਰਕੇ ਕਰਦਿਆ ਕਰੋ ਮੇਰੇ ਦੋਸਤੋ।